सत श्री अकाल पंजाब न्यूज़ देख रहे सारे दर्शकों का स्वागत है। मैं हाँ कमलजीत कौर। बुलेटिन की शुरुआत करते हैं हेडलाइंस के नाल। भाई अमृतपाल सिंह के परिवार से संगत की आनंदपुर साहब रवानगी उपर पंजाब पुलिस ने लगाईयां रोकां। पुलिस ने अरदास समागम लई अमृतपाल सिंह के परिवार की गड्डी नूं छड्ड के सब नूं रोकिया। एक साल तक अदालत विच नहीं पेश होवेगा लॉरेंस बिश्नोई। वीडियो कॉन्फ्रेंसिंग दे राहीं भुगतेगा पेशी। मुख्यमंत्री भगवंत मान दे ओएसटी मनजीत सिद्धू ने दिता अस्तीफा। सेहत खराब होने का दसिया कारण ते मुख्यमंत्री वल्लों अस्तीफा किया गया मंजूर। जबलपुर दे विच होई सिखां दी कुटमार मामले च मनजिंदर सिरसा ने की कार्रवाई की मांग। मामले की दसी सारी सच्चाई। हुण खबरां विस्तार दे नाल। काले कानून एनएसए के तहत आसाम की डिब्रूगढ़ जेल दे विच नज़रबंद। वारिस पंजाब दे जथेबंदी दे मुखी अते जुझारू नौजवान आगू भाई अमृतपाल सिंह अते साथी सिंघां दी रिहाई लई पंज तख्त साहिबान ते कीते जा रहे अरदास समागम लई अमृतसर जिले के पिंड जल्लूपुर खेड़ा तो वहीर शुरू होने के प्रोग्राम नूं तारपीजो करन लई सरकार ने कोई कसर नहीं छड्डी। अज पिंड जल्लूपुर खेड़ा जो कि भाई अमृतपाल सिंह का जद्दी पिंड है उस तो संगतां ने गुरद्वारा बाबा काला महिर तो अखंड पाठ साहिब के भोग तो बाद खालसे की जन्मभूमि श्री आनंदपुर साहब लई रवाना होना सी पर पुलिस ने पहला ही इस वहीर दे नाल जाण वाले सिंघां अते होर संगतां दे घरां विच छापेमारियां शुरू कर दित्तियां अते कईआं नूं हिरासत दे विच लए जाण दीआं खबरां भी मिल रहीआं ने जिन्हां की पुष्टि की जानी अजे बाकी है। दूसरे पड़ा तहत श्री आनंदपुर साहब विखे 19 नवंबर दिन एतवार को गुरमत समागम किया जा रहा है। इस मौके अमृत संचार भी होएगा। अमृत संचार लई जल्लूपुर गुरद्वारा साहब के इकट्ठे किए ककारा के भंडार को लेकर संगत की रवानगी मौके पिंड नूं पुलिस छौनी दे विच तब्दील कर दिता गया। गुरुद्वारा साहब तो सिर्फ घर के मैंबरों की गड्डी जान दी गई बाकी गड्डियां दे अगे अमृतसर देहाती पुलिस की मिनी बस ला के बाकी संगत नूं काफले दे रूप दे विच नाल तुरन नहीं दिता गया। जल्लूपुर नूं जांदी सड़क वाले मोड़ ते जो कि मेन हाईवे ते है जबरदस्त पुलिस नाका लगा दिता गया जिथों कोई गड्डी जल्लूपुर नूं जान नहीं दिती गई। इस मौके माता बलविंदर कौर ने दस्या कि पंथक लहर नूं तारपीजो करन लई सरकारी मशीनरी ने अपना रंग विखाउणा शुरू कर दिता है। उन्हां आख्या है कि अनेकां खालसा वहीर दे मैंबरां अते संगत नूं घरां दे विच नज़रबंद किया गया। उन्हां कहा है कि अरदास समागम दे समय नौजवानां नूं अमृत छकन दा सद्दा दिता सी तां कि हकूमत उस दीआं फोर्सां नूं संगतां विच प्रोग्राम लई पाए जा रहे उत्साह तों डर लग गया। उन्हां आस प्रगटाई है कि गुर कलगीधर पातशाह दी कला वरतेगी। जे अगे लगण वाले सिखां दी धर पकड़ पुलिस ने कर भी लई ते बसां वालिआं कोलों संगत नूं पैसे वापस भी करा दित्ते तां वी इकल्ले इकल्ले सिंघ अपने साधना राहीं जरूर आनंदपुर साहब पहुंचणगे अते वड्डा काफला बणेगा। पंज तख्तां दा अरदास करन दी बेनती कीती सी ਤੇ ਜਿਨ੍ਹਾਂ ਤੋਂ ਕਿ ਦਰਬਾਰ ਸਾਹਿਬ ਅਕਾਲ ਤਖ਼ਤ ਤੇ ਸਾਡੀ ਭੋਗ ਬਾਗੇ ਅਰਦਾਸ ਦਾ ਸਮਾਗਮ ਹੋ ਗਿਆ ਸੀ। ਅੱਜ ਅਸੀਂ ਅਨੰਦਪੁਰ ਸਾਹਿਬ ਨੂੰ ਤਖ਼ਤਗੜ੍ਹ ਸਾਹਿਬ ਨੂੰ ਰਵਾਨਾ ਹੋਣਾ ਸੀ ਤੇ ਇੰਨਾ ਬਹੁਤ ਜ਼ਿਆਦਾ ਸਰਕਾਰਾਂ ਨੇ ਧੱਕਾ ਕਰਨ ਡੇ ਸੰਗਤਾਂ ਨੂੰ ਇੰਨਾ ਪਰੇਸ਼ਾਨ ਕੀਤਾ ਕਿ ਸਾਡੀਆਂ ਲਿਆਂਦੀਆਂ ਹੋਈਆਂ ਗੱਡੀਆਂ ਇੰਨਾ ਰੈਂਟ ਤੇ ਵਾਪਸ ਕਰ ਦਿੱਤੀਆਂ ਕਿ ਅਸੀਂ ਜ਼ਬਤ ਕਰਾਵਾਂਗੇ। ਇੰਨਾ ਧੱਕਾ ਕਰਨ ਡੇ ਸਰਕਾਰਾਂ ਕਿੱਦਾਂ ਸੰਗਤਾਂ ਪਹੁੰਚਣ ਹੋਈ ਸਾਨੂੰ ਗੁਰੂ ਘਰ ਵੀ ਹੁਣ ਅਰਦਾਸ ਕਰਨ ਨੂੰ ਇੰਨਾ ਕੋਈ ਇਜਾਜ਼ਤ ਲੈਣੀ ਪਊਗੀ ਵੀ ਅਸੀਂ ਆਪਣੇ ਗੁਰੂ ਘਰ 'ਚ ਨਹੀਂ ਜਾ ਸਕਦੇ। ਇੰਨਾ ਸਰਕਾਰਾਂ ਧੱਕਾ ਕਰਨ ਡੀਆਂ ਸਾਡੇ ਨਾਲ। ਪਰੇਸ਼ਾਨ ਕਰਨ ਦੇ ਹੁਣ ਅਸੀਂ ਗੁਰੂ ਘਰ ਵੀ ਨੀ ਜਾ ਸਕਦੇ। ਹਾਂ ਹਾਂ ਗੱਡੀਆਂ ਆਈਆਂ ਹੋਈਆਂ ਉਹਨਾਂ ਨੇ ਵਾਪਸ ਕਰ ਦਿੱਤੀਆਂ ਇੱਥੋਂ ਰੈਂਟ ਤੇ ਆ ਗੱਡੀਆਂ ਆਈਆਂ ਉਹਨਾਂ ਕਿ ਜ਼ਬਤ ਕਰ ਲੈਣੀ ਜੇ ਤੁਸੀਂ ਸਵਾਰੀਆਂ ਆਈਆਂ ਦੀਆਂ ਲੈ ਕੇ ਗਏ ਤੇ ਪਤਾ ਨੀ ਹੁਣ ਇੱਥੇ ਸਾਰੀ ਪੁਲਿਸ ਬਥੇਰੀ ਹੋਈ ਬਾਰ ਬਾਰ ਇਕੱਠੇ ਕਰੀ ਜਾ ਬੰਦ ਕਰੀ ਜਾਣ ਡੇ ਲੋਕਾਂ ਨੂੰ। ਇੱਥੋਂ ਗੱਡੀਆਂ ਆਈਆਂ ਵਾਪਸ ਗਈਆਂ ਨਾ ਸਾਹਮਣੇ ਨੂੰ ਕੁਛ ਨੀ ਕਹਿ ਰਹੇ ਲੇਕਿਨ ਉਹਨਾਂ ਗੱਡੀਆਂ ਵਾਲਿਆਂ ਨੂੰ ਕਹਿ ਤਾ ਵੀ ਤੁਹਾਡੀਆਂ ਗੱਡੀਆਂ ਜ਼ਬਤ ਕਰ ਲੈਣੀਆਂ ਕੀਤਾ ਵਾ ਉਹ ਕਹਿੰਦੇ ਵੀ ਸਾਡੀ ਤੇ ਡਿਊਟੀ ਆ ਸਾਨੂੰ ਉੱਪਰੋਂ ਆਰਡਰ ਆਉਣ ਡੇ। ਇੱਥੇ ਮੈਂ ਕੀਤੀ ਪੁਲਿਸ ਅਧਿਕਾਰੀਆਂ ਨਾਲ ਗੱਲ ਵੀ ਨਾ ਏਦਾਂ ਕਰੋ
ਤੇ ਉਹ ਕਹਿੰਦੇ ਸਾਡੀ ਡਿਊਟੀ ਆ ਨੂੰ ਉਤੋਂ ਆਰਡਰ ਆਉਣ ਲੈ ਕਿ ਨਹੀਂ ਜਾਣ ਦੇਣਾ ਸੰਗਤਾਂ ਉਹਨਾਂ ਦੇ ਪਿਤਾ ਜਿੰਨਾ ਵੀ ਗੱਲ ਕਰਾਂਗੇ ਉਹ ਵੀ ਜਿੱਥੇ ਦੇ ਵਿੱਚ ਸ਼ਾਮਲ ਨੇ ਉਹਨਾਂ ਨਾਲ ਗੱਲ ਵੀ ਉਹ ਕੀ ਕਹਿਣਾ ਚਾਹੁੰਦੇ ਨੇ ਇਹ ਜੀ ਇਹ ਸਰਕਾਰ ਸਰਾਸਰ ਟੱਕਾ ਕਰ ਰਹੀ ਆ ਪਹਿਲਾਂ ਤੇ ਜਦੋਂ ਦਾ ਇਹਨਾਂ ਨੂੰ ਪਤਾ ਉਦੋਂ ਦੇ ਲੋਕਾਂ ਦੇ ਘਰਾਂ 'ਚ ਜਾ ਕੇ ਜਿਹੜੇ ਮੇਨ ਮੇਨ ਬੰਦਿਆਂ ਨੂੰ ਡਰਾਇਆ ਜਾ ਰਿਹਾ ਕਿ ਤੁਸੀਂ ਗਏ ਤਾਂ ਤੁਹਾਡੇ 'ਤੇ ਪਰਚੇ ਪਾਵਾਂਗੇ ਜਾਂ ਅੱਗੇ ਲੋਕ ਉਦੋਂ ਦੇ ਡਰੇ ਆ ਇਸ ਕਰਕੇ ਪਹਿਲਾਂ ਘਰੋਂ ਤਾਂ ਨਿਕਲਦਾ ਹੁਣ ਜਿਹੜੇ ਕੁਛ ਸੰਗਤਾਂ ਆਈਆਂ ਵੀ ਆ ਬੜੀ ਹਿੰਮਤ ਨਾਲ ਇੱਥੇ ਉਹਨਾਂ ਨੂੰ ਵੀ ਇਹ ਕਰਕੇ ਗੱਡੀਆਂ ਗੁੱਡੀਆਂ ਵਾਲਿਆਂ ਨੂੰ ਡਰਾ ਕੇ ਭਜਾਇਆ ਜਾ ਰਿਹਾ ਵੀ ਤੁਸੀਂ ਜੇ ਗਏ ਤੁਹਾਡੀਆਂ ਗੱਡੀਆਂ ਬੰਦ ਕਰ ਦਾਂਗੇ ਉਹ ਕਰ ਰੋਕਿਆ ਗਿਆ ਹੁਣ ਮਾਤਾ ਜੀ ਦੱਸਣ ਦੇ ਕਿਸੇ ਪਰਿਵਾਰ ਨੂੰ ਰੋਕਿਆ ਗਿਆ ਜੀ ਉਹ ਰੋਕਿਆ ਗਿਆ ਪਰ ਸਾਨੂੰ ਕੱਲ ਦਾ ਹੀ ਪਤਾ ਲੱਗਣ ਦਿਆ ਕੱਲ ਵੀ ਸਾਨੂੰ ਇੱਧਰ ਗੁਰਮੀਤ ਦੇ ਭਾਈ ਭਣਵੀਏ ਦਾ ਫੋਨ ਆਇਆ ਸੀਗਾ ਉਹ ਕਹਿੰਦੇ ਕਿ ਇੱਥੋਂ ਵੀ ਸਾਡੇ ਵੀ ਕੁਝ ਬੰਦੇ ਚੁੱਕ ਲਏ ਇਹਨਾਂ ਨੂੰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲਕਾਂਡ ਦਾ ਮਾਸਟਰਮਾਈਂਡ ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਹੁਣ ਪੰਜਾਬ ਸਮੇਤ ਵੱਖ-ਵੱਖ ਸੂਬਿਆਂ ਦੇ ਵਿੱਚ ਦਰਜ ਕੇਸਾਂ ਵਿੱਚ 1 ਸਾਲ ਤੱਕ ਸਰੀਰਕ ਤੌਰ ਤੇ ਪੇਸ਼ ਨਹੀਂ ਹੋਵੇਗਾ ਉਹ ਗੁਜਰਾਤ ਦੇ ਅਹਿਮਦਾਬਾਦ ਸਥਿਤ ਕੇਂਦਰੀ ਜੇਲ੍ਹ ਤੋਂ ਆਨਲਾਈਨ ਜਾਂ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਦੀ ਪੇਸ਼ੀ ਭੁਗਤੇਗਾ ਸੁਰੱਖਿਆ ਦੇ ਮੱਦੇਨਜ਼ਰ ਗ੍ਰਹਿ ਮੰਤਰਾਲੇ ਨੇ ਉਸ ਤੇ CRPC ਦੀ ਧਾਰਾ 268 ਲਗਾਈ ਹੈ ਇਹ ਗੱਲ ਉਦੋਂ ਸਾਹਮਣੇ ਆਈ ਜਦੋਂ ਲਾਰੈਂਸ ਨੂੰ ਅੰਮ੍ਰਿਤਸਰ ਦੀ ਅਦਾਲਤ ਨੇ ਨਸ਼ਾ ਤਸਕਰੀ ਨਾਲ ਸੰਬੰਧਿਤ ਇੱਕ ਕੇਸ ਦੇ ਵਿੱਚ ਸੰਮਨ ਜਾਰੀ ਕੀਤਾ ਸੀ ਅਜਿਹੇ 'ਚ ਉਸਦੀ ਪੇਸ਼ੀ ਸੰਬੰਧੀ ਇਹ ਜਾਣਕਾਰੀ ਗੁਜਰਾਤ ਜੇਲ੍ਹ ਵੱਲੋਂ ਈਮੇਲ ਰਾਹੀਂ ਅਦਾਲਤ ਨੂੰ ਭੇਜੀ ਗਈ ਹੈ ਅੰਮ੍ਰਿਤਸਰ ਦੀ ਅਦਾਲਤ ਨੇ NDPS ਐਕਟ ਦੇ ਨਾਲ ਸੰਬੰਧਿਤ ਕੇਸ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਪੇਸ਼ ਕਰਨ ਲਈ ਬਠਿੰਡਾ ਜੇਲ੍ਹ ਦੇ ਵਿੱਚ ਸੰਮਨ ਭੇਜੇ ਸੀ ਇਸ ਤੋਂ ਬਾਅਦ ਬਠਿੰਡਾ ਜੇਲ੍ਹ ਅਥਾਰਟੀ ਨੇ ਇਹ ਸੰਮਨ ਅਹਿਮਦਾਬਾਦ ਜੇਲ੍ਹ ਅਥਾਰਟੀ ਨੂੰ ਈਮੇਲ ਰਾਹੀਂ ਭੇਜੇ ਇਸ ਤੋਂ ਬਾਅਦ 6 ਨਵੰਬਰ ਨੂੰ ਅਹਿਮਦਾਬਾਦ ਜੇਲ੍ਹ ਤੋਂ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਜਵਾਬ ਭੇਜਿਆ ਗਿਆ ਦੱਸਿਆ ਗਿਆ ਕਿ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਇਸ ਮਾਮਲੇ ਦੇ ਵਿੱਚ CRPC 268 ਲਗਾਈ ਗਈ ਹੈ ਅਜਿਹੇ 'ਚ ਲਾਰੈਂਸ ਬਿਸ਼ਨੋਈ ਨੂੰ ਅਗਲੇ 1 ਸਾਲ ਤੱਕ ਆਨਲਾਈਨ ਸੁਣਵਾਈ ਦਾ ਸਾਹਮਣਾ ਕਰਨਾ ਹੋਵੇਗਾ ਉਹ ਨਿੱਜੀ ਪੇਸ਼ੀ ਲਈ ਅਦਾਲਤ ਵਿੱਚ ਨਹੀਂ ਪਹੁੰਚ ਸਕੇਗਾ ਜਦੋਂ ਸੂਬਾ ਜਾਂ ਕੇਂਦਰ ਸਰਕਾਰ ਕਿਸੇ ਵੀ ਮਾਮਲੇ ਦੇ ਵਿੱਚ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ 1973 ਦੀ ਧਾਰਾ 268 ਦੀ ਵਰਤੋਂ ਕਰਦੀ ਹੈ ਤਾਂ ਇਸਦੇ 3 ਕਾਰਨ ਹੋ ਸਕਦੇ ਨੇ ਇੱਕ ਤਾਂ ਉਹ ਵਿਅਕਤੀ ਜੇਲ੍ਹ ਦੇ ਵਿੱਚ ਹੈ ਜਿਸਨੇ ਘਿਨੌਨਾ ਅਪਰਾਧ ਕੀਤਾ ਹੈ ਜਦੋਂ ਉਹ ਬਾਹਰ ਆਉਂਦਾ ਹੈ ਤਾਂ ਭੀੜ ਉਸ 'ਤੇ ਹਮਲਾ ਕਰ ਸਕਦੀ ਹੈ ਦੂਜਾ ਉਹ ਵਿਅਕਤੀ ਜੋ ਜੇਲ੍ਹ ਤੋਂ ਬਾਹਰ ਆਉਣ 'ਤੇ ਜਨਤਕ ਸ਼ਾਂਤੀ ਭੰਗ ਕਰ ਸਕਦਾ ਹੈ ਇਸ ਤੋਂ ਇਲਾਵਾ ਸੂਬਾ ਸਰਕਾਰ ਨੂੰ ਜਾਪਦਾ ਹੈ ਕਿ ਜੇਕਰ ਉਹ ਜੇਲ੍ਹ ਦੇ ਵਿੱਚ ਹੈ ਤਾਂ ਉਸਨੂੰ ਅਦਾਲਤ ਤੱਕ ਪਹੁੰਚਣ ਤੋਂ ਪਹਿਲਾਂ ਹੀ ਅਗਵਾ ਕਰ ਲਿਆ ਜਾਵੇਗਾ ਮੱਧ ਪ੍ਰਦੇਸ਼ ਦੇ ਜਬਲਪੁਰ ਵਿੱਚ ਇੱਕ ਕਾਂਗਰਸੀ ਸਿੱਖ ਆਗੂ ਦੇ ਉੱਤੇ ਕੁਝ ਵਿਅਕਤੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਦੀ ਜ਼ਬਰਦਸਤ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਜਿਸ ਤੋਂ ਬਾਅਦ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਹੈ ਇਸ ਸੰਬੰਧੀ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਕਾਰਵਾਈ ਦੀ ਮੰਗ ਕੀਤੀ ਹੈ ਤੇ ਸਾਰੀ ਜਾਣਕਾਰੀ ਵੀ ਸਾਂਝੀ ਕੀਤੀ ਹੈ ਜਬਲਪੁਰ ਦੀ ਜਿਹੜੀ ਇੱਕ ਸਿੱਖ ਨੌਜਵਾਨ ਦੀ ਘਟਨਾ ਸਾਹਮਣੇ ਆਈ ਆ ਜਿਹੜਾ ਕਿ ਇਹ ਜਿਮ ਚਲਾਉਂਦਾ ਹੈ ਪੂਰਵ ਪਾਰਸ਼ਦ ਰਿਹਾ ਹੈ ਔਰ ਇਹਦਾ ਨਾਮ ਨਿਕਨੇਮ ਪਾਂਦਰੇ ਆ ਔਰ ਜਿਹੜੇ ਇਹਦੇ ਪੁਰਾਣੇ ਪਾਰਟਨਰ ਸੀ ਆਪਸ ਅੰਦਰ ਝਗੜਾ ਸੀ ਹੈਲੀ ਉਹਨਾਂ ਨੇ ਇਸ 'ਤੇ ਹਮਲਾ ਕੀਤਾ ਇਸ ਦੀ ਪੱਗ ਉਤਾਰੀ ਇਹਦੀ ਉੱਥੇ ਕੁੱਟਮਾਰ ਕੀਤੀ ਮੈਂ ਉੱਥੋਂ ਦੇ SP ਨਾਲ ਵੀ ਗੱਲ ਕੀਤੀ ਆ ਉਹਨਾਂ ਦੱਸਿਆ ਕਿ ਸਾਡੇ ਕੋਲ ਅਜੇ ਤੱਕ ਰਿਟਨ ਕੰਪਲੇਂਟ ਨਹੀਂ ਅਸੀਂ ਇਹਦੀ ਆਪ ਬੁਲਾ ਕੇ ਉਹਨਾਂ ਨਾਲ ਗੱਲ ਕਰ ਰਹੇ ਹਾਂ ਔਰ ਅਸੀਂ ਇਸ 'ਤੇ ਤੁਰੰਤ ਜਿਹੜੀ ਵੀ ਕਾਰਵਾਈ ਬਣਦੀ ਇਸ 'ਤੇ ਤੁਰੰਤ ਮੁਕੱਦਮਾ ਦਰਜ ਕਰਾਂਗੇ ਔਰ ਐਸੀ ਕੋਈ ਗੁੰਡਾਗਰਦੀ ਵੀ ਜਿਹੜੀ ਆ ਭਾਵੇਂ ਕਿਸੇ ਪਾਰਟੀ ਤੋਂ ਹੋਵੇ ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਇਹ ਦੋਵੇਂ ਪਰਿਵਾਰ ਜਿਹੜੇ ਨੇ ਪਹਿਲਾਂ ਇਕੱਠੇ ਵੀ ਰਹੇ ਨੇ ਕਿਉਂਕਿ ਇਹ ਪਹਿਲਾਂ ਕਾਂਗਰਸ ਦਾ ਕੌਂਸਲਰ ਰਿਹਾ ਉਹ ਇਹਦੇ ਸਪੋਰਟਰ ਰਹੇ ਨੇ ਔਰ ਹੁਣ ਇੱਕ ਜਿਮ ਨੂੰ ਲੈ ਕੇ ਵਿਵਾਦ ਨੂੰ ਲੈ ਕੇ ਜਿਸ ਤਰੀਕੇ ਇਹਨਾਂ ਨੇ ਇਸ ਨੌਜਵਾਨ 'ਤੇ ਹਮਲਾ ਕੀਤਾ ਇਹਦੇ ਪਰਿਵਾਰ 'ਤੇ ਹਮਲਾ ਕੀਤਾ ਹੈ ਇਹਦੀ ਮੈਂ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਐਸਾ ਨਫ਼ਰਤ ਦੇ ਵਾਸਤੇ ਕੋਈ ਥਾਂ ਨਹੀਂ ਹੋਣੀ ਚਾਹੀਦੀ ਭਾਵੇਂ ਉਹ ਕਿਸੇ ਪਾਰਟੀ ਤੋਂ ਹੋਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ OST ਮਨਜੀਤ ਸਿੰਘ ਸਿੱਧੂ ਦਾ ਅਸਤੀਫਾ ਪ੍ਰਵਾਨ ਕਰ ਲਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀ ਇਸ ਵੱਡੀ ਕਾਰਵਾਈ ਤੋਂ ਹਰ ਕੋਈ ਹੈਰਾਨ ਹੈ ਕਿ ਮਨਜੀਤ ਸਿੱਧੂ ਦਾ ਅਸਤੀਫਾ 1 ਦਿਨ ਦੇ ਵਿੱਚ ਕਿਵੇਂ ਪ੍ਰਵਾਨ ਕੀਤਾ ਗਿਆ ਮਨਜੀਤ ਸਿੰਘ ਸਿੱਧੂ ਮੁੱਖ ਮੰਤਰੀ ਦੇ ਬੇਹੱਦ ਕਰੀਬੀ ਦੋਸਤਾਂ ਦੇ ਵਿੱਚੋਂ ਇੱਕ ਹੋਣ ਦੇ ਨਾਲ ਨਾਲ ਆਪਣੇ ਸਿਆਸੀ ਸਫ਼ਰ ਦੇ ਵਿੱਚ ਵੀ ਕਾਫੀ ਕਰੀਬ ਰਹੇ ਨੇ ਪਰ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੀ ਨਾਰਾਜ਼ਗੀ ਦੇ ਕਾਰਨ ਉਹਨਾਂ ਬੀਤੇ ਦਿਨ ਹੀ ਅਸਤੀਫਾ ਦੇ ਦਿੱਤਾ ਜਿਸ ਨੂੰ ਅੱਜ ਪ੍ਰਵਾਨ ਕਰ ਲਿਆ ਗਿਆ ਮਨਜੀਤ ਸਿੰਘ ਸਿੱਧੂ ਨੇ ਅਸਤੀਫੇ ਦਾ ਕਾਰਨ ਸਿਹਤ ਦਾ ਹਵਾਲਾ ਦਿੱਤਾ ਹੈ ਸਾਬਕਾ ਪੱਤਰਕਾਰ ਸਿੱਧੂ ਨੇ 2014 ਦੀਆਂ ਲੋਕ ਸਭਾ ਚੋਣਾਂ ਵਿੱਚ ਮਾਨ ਲਈ ਪ੍ਰਚਾਰ ਕਰਨ ਲਈ ਆਪਣੀ ਨੌਕਰੀ ਛੱਡ ਦਿੱਤੀ ਸੀ ਅਤੇ ਆਪਣੇ ਪ੍ਰਚਾਰ ਦੌਰਾਨ ਮੀਡੀਆ ਦਾ ਪ੍ਰਬੰਧਨ ਕੀਤਾ ਸੀ ਉਦੋਂ ਤੋਂ ਉਹ 2022 ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਤੱਕ ਆਮ ਆਦਮੀ ਪਾਰਟੀ ਦੇ ਮੀਡੀਆ ਸੰਬੰਧਾਂ ਨੂੰ ਸੰਭਾਲਣ ਦੇ ਨਾਲ ਨਾਲ ਚੰਗਾ ਪ੍ਰਦਰਸ਼ਨ ਕਰਦੇ ਰਹੇ OSD ਦੇ ਵਜੋਂ ਉਹਨਾਂ ਦੀ ਨਿਯੁਕਤੀ ਕਾਫੀ ਦੇਰੀ ਨਾਲ ਹੋਈ ਸੀ ਪੰਜਾਬ 'ਚ ਆਪ ਦੀ ਜਿੱਤ ਤੋਂ ਬਾਅਦ ਕਿਆਸ ਲਗਾਏ ਜਾ ਰਹੇ ਸੀ ਕਿ ਸਿੱਧੂ ਮਾਨ ਦੇ ਮੀਡੀਆ ਸਲਾਹਕਾਰ ਹੋਣਗੇ ਪੰਜਾਬ ਦੇ ਬੱਚਿਆਂ ਨੂੰ ਚੰਡੀਗੜ੍ਹ ਦੇ ਸਕੂਲਾਂ ਵਿੱਚ ਦਾਖਲੇ ਮਿਲਣ ਉੱਤੇ ਚੰਡੀਗੜ੍ਹ ਸਕੂਲ ਬੋਰਡ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ ਇਸ 'ਤੇ ਪੰਜਾਬ ਵਿੱਚ ਨੈਸ਼ਨਲ ਸਟੂਡੈਂਟਸ ਯੂਨੀਅਨ ਆਫ ਇੰਡੀਆ ਦੇ ਪ੍ਰਧਾਨ ਈਸ਼ਰਪ੍ਰੀਤ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਸੰਬੋਧਨ ਕਰਦਿਆਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਪੰਜਾਬ ਦੇ ਵਿਦਿਆਰਥੀਆਂ ਨੂੰ ਪ੍ਰੀ ਨਰਸਰੀ ਅਤੇ ਨਰਸਰੀ ਕਲਾਸਾਂ ਦੇ ਵਿੱਚ ਦਾਖਲਾ ਦੇਣ ਤੋਂ ਇਨਕਾਰ ਕਰਨ ਦੇ ਫੈਸਲੇ ਦਾ ਤਿੱਖਾ ਵਿਰੋਧ ਕੀਤਾ ਗਿਆ
ये जो पंजाब दे बच्चियां दे नाल ओ पंजाब जेड़ा हमेशा अगे होके कुरबानी देन तक आया ओ पंजाब जिन्हें हमेशा होरां दा धर्म बचाउण वास्ते अपना सीस कटाया ओ पंजाब जेड़ा हर मुद्दे दे अगे आगे बोलिया ते अज उही पंजाब दे छोटे छोटे बच्चियां दे नाल वितकरा हो रहा। साहब ये चंडीगढ़ प्रशासन साडा यूटी का जिहड़ा प्रशासन है उन्हें बहुत बड़ा ये वितकरा हो रहा। मैं तुहानूं दसना चाहूँगा कि जिहड़ी नवीं पॉलिसी आई है इस नवीं पॉलिसी दे विच जिहड़े नर्सरी ते प्री नर्सरी दे बच्चे ने उहदे विच साफ नवीं पॉलिसी दे विच आ गया कि वह सिर्फ चंडीगढ़ के होने चाहिए। जे कोई विद्यार्थी जे कोई बच्चा पंजाब दा जाके चंडीगढ़ दे विच एडमिशन लेना चाहुंदा नर्सरी ते प्री नर्सरी दे स्कूल दे विच तां उहनूं एडमिशन नहीं दित्ती जाऊगी, उहनूं मना कर दित्ता जाऊगा। ते इह पॉलिसी उहनां वास्ते किन्नी कारीगर होगी तुसीं आप सोच सकदे हो जिन्हां दे माँ प्यो सैक्टरीएट दे विच जॉब कर रहे ने या जिन्हां दे माँ प्यो सरकारी मुलाजम ने चंडीगढ़ दे विच जॉब करदे ने ते उह चाहुंदे ने कि साडा बच्चा भी चंडीगढ़ दे विच जाके पढ़े। जदों वो जाके चंडीगढ़ दे विच एडमिशन लैन जाणगे बच्चे दी अपने नर्सरी प्री नर्सरी दी उन्होंने मना कर दिता जाऊगा। ये पंजाब दे विच जरूर सुनिया सीगा कि पंजाब नूं अलग अलग नामां तों बुलाउंदे आ कि पंजाब एक अलग हमेशा कहिंदे आ पंजाब एक अपना अलग मुल्क चाहुंदा, पर मैं अज पहली वारी सुनिया सीगा चंडीस्तान जिहड़ा चंडीगढ़ नूं अलग कंट्री बना दिता गया। क्योंकि जे चंडीगढ़ दे विच पंजाब दे बच्चे ही नहीं पढ़ पाउणगे फिर मेरे ख्याल नाल कल नूं चंडीगढ़ दे विच इह वी हो जाऊगा कि पंजाब दे विच पंजाब दे कोई भी जा के उत्थे काम नहीं कर सकेगा या पंजाब दीआं गड्डियां आउण तों बंद हो जाणगियां या पंजाब दे लोग उत्थे जा नहीं सकणगे। इह पहली वारी मेरे जिंदगी 'च मैं देख रहा हुण मैनूं इह थोड़ा जिहा जूम करके कैमरा जे तुसीं देख सकदे हो इहदे विच दो तीन चीज़ां मेन दित्तियां गईआं ने। मेन जिहड़ियां दो तीन चीज़ां ने वो हाईलाइट करके लिखिया हुई ने। पहलां तां जदों आपां बच्चे नूं एडमिशन कराउण जांदे आ प्रूफ ऑफ डेट ऑफ बर्थ, उस तों बाद इहदे विच लिखिया होया रेजिडेंट सर्टिफिकेट इशूड बाय द डिप्टी कमिश्नर यूटी चंडीगढ़। जिहड़ा बच्चे का रेजिडेंट सर्टिफिकेट है वह सिर्फ यूटी चंडीगढ़ का डिप्टी कमिश्नर ही जारी कर सकता। आम आदमी पार्टी सरकार दे वल्लों हुशियारपुर दे विच एक विकास क्रांति रैली का आयोजन किया गया जिस दे विच अरविंद केजरीवाल भी दिल्ली नूं प्रदूषण के हवाले छड़ के पंजाब आया होया सी। ते दूजे पासे पंजाब दे मुख्यमंत्री भगवंत मान ने संबोधन करदिआं अपनी पार्टी दीआं तारीफां दे पुल बन्ने, उत्थे अकाली दल बादल दे सवालां दे जवाब भी अपने तंज भरे ढंग नाल दित्ते। अज हालात की ने उह जिहड़े जैतों दे मोर्चे उह चाबियां दे मोर्चे लाउण वाला अकाली दल कुलचे छोलियां ते अज कल मोर्चे लाउण लग गया। कुलचे छोले अफलाने दी वीडियो आ गई, अफलाने दी मेरे कोल वीडियो पई है, मैं रिलीज़ करूँगा। फिर आपदे वाले सुच्चे होरी देख लो, आपदे वाले शेर सिंह होरी देख लो, एक दा नाम सुच्चा एक दा नाम शेर, क्या कुरबानियां कीतियां ओह नहीं याद। ते कहिंदा भगवंत मान माफ़ी मंगे, सुखबीर बादल कहिंदा कि साडे परिवार नूं बदनाम किया नहीं तो मैं मान हानि का केस करूँगा। पहला मैं क्या मान दिखा तेरा कित्थे है, हानि बाद की गल करांगे। असल च मान हानि नहीं जी, भगवंत मान हानि होई है उन्हां नूं। कर केस मित्रा, तू कर केस, मैनूं तां मौका मिलू, मैं तां छेती छेती तरीकां पवाया करूँ। कल्ली बालासर वाली नहर की कल्ली कल्ली इट नहीं, मैं बाकी भी सारा कुछ दसूंगा। चलो कोर्ट च दसण दा मौका मिल जूगा मैनू, आ जा करो केस मेरे ते। केस करांगे सारे पंजाब नूं लुट के, केस करांगे असी ईमानदार बंदियां ते। आम आदमी पार्टी केजरीवाल नूं रोज़ गालां, ये केजरीवाल ऐ कर दो की कर दिया जी, पूरे देश च जाके असी सच्चाई दा होका दे रहे हां, कोई गलत कर रहे हां? मध्य प्रदेश क्यों जांदे जी, ये छत्तीसगढ़ भाई तुहानू जे कोई शंभू टप्पण नहीं दिंदा असी की करिए फिर हुण। सो इस करके वीरो हुशियारपुर वाले हो, एक थोड़े वाले बटन की उम्मीद है हुण, बाकी तो सारे बदले पए ने। बटन बदल लियो, इतवार बटन बदल लियो, किस्मतां बदल दियां मैं दिखाऊंगा थोनू। सिर्फ चार मैडिकल कॉलेज ने जी पंजाब च, एक 1920 बनया सी, गोरिया ने बनाया सी जी। कल मैं उत्थे गया सी,
ਉਹਦੀ 100 ਸਾਲਾ ਮਨਾ ਰਹੇ ਨੇ ਗੌਰਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ। ਇੱਕ 1973 ਚ ਬਣਿਆ ਸੀ ਜੀ ਪਟਿਆਲੇ, ਉਹ ਤੋਂ ਬਾਅਦ ਇੱਕ ਫਰੀਦਕੋਟ ਅਤੇ ਮੋਹਾਲੀ ਵਾਲੇ ਦਾ ਹਜੇ ਤੀਜਾ ਬੈਚ ਹੀ ਚੱਲਦਾ। 75 ਸਾਲ ਦੀ ਆਜ਼ਾਦੀ 'ਚ 4 ਕਾਲਜ 75 ਸਾਲ 'ਚ। ਅਤੇ ਉੱਧਰ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਫੇਰੀ ਅਤੇ ਸਰਕਾਰੀ ਖਰਚੇ ਨੂੰ ਲੈ ਕੇ ਅਕਾਲੀ ਦਲ ਵੀ ਭਗਵੰਤ ਮਾਨ ਦੇ ਉੱਤੇ ਵਰਦਾ ਹੋਇਆ ਨਜ਼ਰ ਆਇਆ ਹੈ। ਅਕਾਲੀ ਦਲ ਨੇ ਕਿਹਾ ਹੈ ਕਿ ਭਗਵੰਤ ਮਾਨ ਅਤੇ ਕੇਜਰੀਵਾਲ ਨੇ ਸੈਰ ਸਪਾਟਿਆਂ ਦੇ ਵਿੱਚ ਪੰਜਾਬ ਸਿਰ 50,000 ਕਰੋੜ ਦਾ ਕਰਜ਼ਾ ਚੜਾ ਦਿੱਤਾ ਹੈ, ਪੰਜਾਬ ਨੂੰ ਕਰਜ਼ਈ ਪੰਜਾਬ ਬਣਾ ਕੇ ਰੱਖ ਦਿੱਤਾ। ਤੁਹਾਨੂੰ ਦੱਸ ਦਈਏ ਕਿ ਸੀਐਮ ਮਾਨ ਦੇ ਵੱਲੋਂ ਅਕਾਲੀ ਦਲ ਬਾਦਲ ਉੱਤੇ ਚੁੱਕੇ ਗਏ ਸਵਾਲਾਂ 'ਤੇ ਵੀ ਅਰਸ਼ਦੀਪ ਕਲੇਰ ਬੋਲਦੇ ਨਜ਼ਰ ਆਏ। ਉਹ ਮੱਧ ਪ੍ਰਦੇਸ਼ 'ਚ ਮਾਨ ਸਾਹਿਬ ਜਾਣ 'ਚ ਕੋਈ ਬੁਰਾਈ ਨਹੀਂ, ਉਹ ਜਿਹੜਾ ਆਉਣ ਜਾਣ ਦੇ ਵਿੱਚ ਜਹਾਜ਼ਾਂ ਦਾ ਖਰਚਾ, ਸਿਕਿਉਰਿਟੀ ਦਾ ਖਰਚਾ ਜਿਹੜਾ ਪੰਜਾਬ ਸਿਰ ਪੈ ਰਿਹਾ, ਜਿਹੜੇ ਉੱਥੇ ਇਸ਼ਤਿਹਾਰ ਲੱਗ ਰਹੇ ਨੇ, ਬੁਰਾਈ ਉਹਦੇ 'ਚ ਹੈ ਕਿਉਂਕਿ ਉਹ ਚੀਜ਼ਾਂ ਪੰਜਾਬ ਦੇ ਖਜ਼ਾਨੇ ਦੀ ਲੁੱਟ ਹੋ ਰਹੀ ਹੈ। ਤਾਂ ਹੀ ਚੜਿਆ ਨਾ 50,000 ਕਰੋੜ ਦਾ ਕਰਜ਼ਾ, ਸਿਰਫ ਕਿਉਂ ਕਿ ਜੀ ਅਰਵਿੰਦ ਕੇਜਰੀਵਾਲ ਨੂੰ ਲੀਡਰ ਬਣਾ ਦੇ। ਅਤੇ ਅੱਜ ਮੈਂ ਹੌਂਸਲਾ ਦੇਖ ਕੇ ਹੈਰਾਨ ਹੋ ਗਿਆ, ਕਹਿੰਦੇ ਜੀ ਸਾਡੇ MLA-ਆਂ ਵੱਲ ਦੇਖੋ, ਅਸੀਂ ਇੱਕ ਇੱਕ ਚੁਣ ਕੇ ਲਿਆਉਂਦਾ। ਉਹ ਮੁੱਖ ਮੰਤਰੀ ਸਾਹਿਬ ਜਿਹੜੇ ਚੁਣ ਕੇ ਲਿਆਉਂਦੇ ਸੀ, 55 'ਤੇ ਤਾਂ ਪਹਿਲੇ ਦਿਨ ਹੀ ਕ੍ਰਿਮੀਨਲ ਕੇਸਿਸ ਦਰਜ ਸੀ, ਇਹ ਸੀ ਤੁਹਾਡੇ ਹੀਰੇ। ਅਤੇ ਉਹ ਤੋਂ ਬਾਅਦ ਜੋ ਸਿਲਸਿਲਾ ਪੰਜਾਬ ਦੇ ਵਿੱਚ ਸ਼ੁਰੂ ਹੋਇਆ, ਮੈਂ ਲਾਲਾ ਜੀ ਕੇਜਰੀਵਾਲ ਸਾਹਿਬ ਵੀ ਹੱਸਦੇ ਹੋਣੇ ਸਟੇਜ 'ਤੇ ਬੈਠੇ। ਹੁਣ ਮੈਂ ਤੁਹਾਡੇ ਨਗੀਨਿਆਂ ਦੇ ਨਾਂ ਦੱਸ ਦਿੰਦਾ ਤੁਹਾਨੂੰ। ਸਭ ਤੋਂ ਵੱਡਾ ਨਗੀਨਾ ਬ੍ਰਾਂਡ ਅੰਬੈਸਡਰ ਹੈ ਤੁਹਾਡਾ ਕਟਾਰੂ ਚੱਕ। ਦੱਸੋ ਜੀ ਕੀ ਕਾਰਵਾਈ ਕਰਤੀ, ਸਾਰਾ ਪੰਜਾਬ ਵੀਡੀਓ ਦੇਖ ਗਿਆ, ਗਵਰਨਰ ਨੇ ਵੀਡੀਓ ਦੀ ਤਸਦੀਕ ਕਰਤੀ, ਅੱਜ ਤੱਕ ਤਾਂ ਮੰਤਰੀ ਪਦ ਤੋਂ ਹਟਾਇਆ ਨਹੀਂ। ਇਹ ਆ ਪੰਜਾਬ ਦੇ ਮੰਤਰੀ, ਉਹ ਤੋਂ ਦੂਜਾ ਵੱਡਾ ਨਗੀਨਾ ਉਹ ਜਿਹੜਾ ਜਲਾਲਾਬਾਦ ਵਾਲਾ ਗੋਲਡੀ ਕੰਬੋਜ ਕੀ ਆ, ਉਹ ਜਿਹਦੇ ਫਾਦਰ ਕਿਸੇ ਦੇ ਘਰੇ ਲੜਕੀ ਭੇਜ ਕੇ 376 ਦੀ ਐਕਸਟੋਰਸ਼ਨ ਕਰ ਰਹੇ ਸੀ। ਇਹ ਆ ਤੁਹਾਡੇ ਨਗੀਨੇ ਜਿਹੜੇ ਸਟੇਜ 'ਤੇ ਬਿਠਾਏ ਨੇ, ਵਿਜੇ ਸਿੰਗਲਾ, ਸਰਾਰੀ ਸਾਹਿਬ, ਉਹ ਸਨੌਰ ਵਾਲਾ ਇੱਕ MLA ਜਿਹਦੀ ਪਹਿਲਾਂ ਤਾਂ ਵੀਡੀਓ ਵਾਇਰਲ ਹੋਈ, ਹੁਣ ਉੱਥੇ ਮੈਨੂੰ ਲੱਗਦਾ ਕਬਜ਼ੇ ਕਰਦਾ ਫਿਰਦਾ ਬਿਜ਼ਨਸਾਂ 'ਤੇ। ਔਰ ਇੱਕ ਹੁਣ ਨਵੀਂ ਵੀਡੀਓ ਜਿਹਦਾ ਜ਼ਿਕਰ ਅੱਜ ਮੈਨੂੰ ਲੱਗਦਾ ਵੀ ਬਿਕਰਮ ਮਜੀਠੀਆ ਸਾਹਿਬ ਦੇ ਕਹਿਣ ਤੋਂ ਬਾਅਦ ਸਾਰਾ ਪੰਜਾਬ ਕਰ ਰਿਹਾ ਹੈ, ਅਤੇ ਅੱਜ ਜਿਹੜਾ ਤੁਸੀਂ ਉਹਦੇ 'ਤੇ ਵੀ ਬਿਆਨ ਦਿੱਤਾ, ਉੱਥੋਂ ਇੱਕ ਗੱਲ ਸਪਸ਼ਟ ਹੈ ਕਿ ਵੀਡੀਓ ਤਾਂ ਤੁਸੀਂ ਦੇਖ ਲਈ ਹੈ, ਤੁਹਾਡੇ ਕੋਲ ਪਹੁੰਚ ਗਈ ਹੈ, ਪਰ ਹੁਣ ਕਾਰਵਾਈ ਕਰਨ ਤੋਂ ਮਨ ਕਰੋ, ਕਿਉਂਕਿ ਸਾਰੇ ਦਾ ਸਾਰਾ ਉਹਦਾ, ਤੁਹਾਡਾ ਤਾਂ ਆਮ ਆਦਮੀ ਪਾਰਟੀ ਦਾ ਉਹ ਆਲਾ ਕਹਿੰਦੇ ਹਰ ਸ਼ਾਕ ਪਈ ਉੱਲੂ ਬੈਠਾ, ਕੀ ਕਰ ਲਓਗੇ, ਇੱਕ ਅੱਜ ਇਹਦੀ ਆ ਗਈ ਫਿਰ ਉਹਦੀ ਆ ਗਈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਦਾ ਨੁਕਸਾਨ ਤੁਸੀਂ ਕਰ ਰਹੇ ਹੋ, ਉਹਦੀ ਜਵਾਬਦੇਹੀ ਅੱਜ ਤੁਹਾਡੀ ਹੈ। ਅਤੇ ਅੱਜ ਫਿਰ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਨਹੀਂ ਡਰਦਾ ਡੈਫੇਮੇਸ਼ਨ ਨੋਟਿਸਾਂ ਤੋਂ, ਜਿਹੜਾ ਮਰਜ਼ੀ ਡੈਫੇਮੇਸ਼ਨ ਨੋਟਿਸ ਭੇਜ ਦੇ। ਮੈਂ ਲਾਵਾਂ ਮੁੱਖ ਮੰਤਰੀ ਦੇ ਕਹਿਣ ਦੀ ਦੇਰ ਸੀ, ਅਰਵਿੰਦ ਕੇਜਰੀਵਾਲ ਸਾਹਿਬ ਦਾ ਹਾਸਾ ਸ਼ੁਰੂ ਹੋ ਗਿਆ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਸੋਚਦੇ ਸੀ ਵੀ ਭਾਈ ਮੈਂ ਨੈਸ਼ਨਲ ਕਨਵੀਨਰ ਹੋ ਕੇ ਲੰਬਾ ਪੈ ਕੇ ਉਰੋ ਮਾਫ਼ੀ ਮੰਗ ਕੇ ਨਿਕਲਿਆ ਪੰਜਾਬ 'ਚੋਂ, ਆ ਕਬੂਲਨਾਮਾ ਅਰਵਿੰਦ ਕੇਜਰੀਵਾਲ ਸਾਹਿਬ ਦਾ। ਇਹ ਜਦੋਂ ਕੋਰਟ 'ਚ ਕੇਸ ਪਿਆ, ਸਰਦਾਰ ਬਿਕਰਮ ਮਜੀਠੀਆ ਤੋਂ ਲੰਬੇ ਪੈ ਕੇ ਮਾਫ਼ੀ ਮੰਗੀ ਸੀ, ਅਤੇ ਉਹੀ ਸ਼੍ਰੋਮਣੀ ਅਕਾਲੀ ਦਲ ਮਾਨ ਸਾਹਿਬ, ਇਹ ਚਾਹੇ 2 ਦਿਨਾਂ ਨੂੰ ਮੰਗ ਲਓ, ਚਾਹੇ ਮਹੀਨੇ ਨੂੰ ਮੰਗ ਲਓ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਅੱਜ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਦਾਇਰ ਮਾਨਹਾਨੀ ਦੇ ਕੇਸ ਵਿੱਚ ਪੇਸ਼ ਹੋਣ ਲਈ ਸੰਜੇ ਸਿੰਘ ਅਦਾਲਤ ਪਹੁੰਚੇ ਸੀ। ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਤਿਹਾੜ ਜੇਲ੍ਹ ਤੋਂ ਸਿੱਧਾ ਇੱਥੇ ਲਿਆਂਦਾ ਗਿਆ, ਅਤੇ ਦੂਜੇ ਪਾਸੇ ਬਿਕਰਮ ਮਜੀਠੀਆ ਖੁਦ ਵੀ ਅਦਾਲਤ ਪੁੱਜੇ। ਮਜੀਠੀਆ ਨੇ ਕਿਹਾ ਕਿ ਜਿਹੜੇ ਮੈਨੂੰ ਜੇਲ੍ਹ ਕਰਾਉਣਾ ਚਾਹੁੰਦੇ ਸੀ, ਹੁਣ ਖੁਦ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਕੋਰਟ ਦੀ ਤਰੀਕ ਸੀ ਜੀ, ਔਰ ਹਰ ਤਰੀਕ 'ਚ ਮੈਂ ਐਜ਼ ਅ ਲਾਅ ਅਬਾਈਡਿੰਗ ਸਿਟੀਜ਼ਨ ਪੇਸ਼ ਹੋ ਰਿਹਾ, ਔਰ ਮੈਂ ਪਿਛਲੀ ਵਾਰੀ ਵੀ ਕਿਹਾ ਸੀ ਤੁਹਾਨੂੰ, ਔਰ ਇਹ ਅੱਜ ਤੋਂ 2-3-4 ਸਾਲ ਪਹਿਲਾਂ ਵੀ ਕਿਹਾ ਸੀ ਕਿ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੈ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ। ਜਿਹੜਾ ਬੰਦਾ ਮੈਨੂੰ ਅੰਦਰ ਕਰਾਉਣ ਨੂੰ ਫਿਰਦਾ ਸੀ, ਅੱਜ ਸਿੱਧੇ ਤਿਹਾੜ ਜੇਲ੍ਹ 'ਚੋਂ ਆਇਆ। ਮੈਨੂੰ ਤਾਂ ਜਿੱਥੇ ਉਹਦੇ ਨਾਲ, ਔਰ ਆਇਆ ਵੀ ਸ਼ਰਾਬ ਘਟਾਲੇ 'ਚ ਹੈ, ਸ਼ਰਾਬ ਮਾਫੀਆ ਦਾ ਜਿਹੜਾ ਬਹੁਤ ਵੱਡਾ 1,000 ਕਰੋੜ ਦਾ ਘਪਲਾ ਹੋਇਆ, ਉਸ ਘਪਲੇ ਤਹਿਤ ਸਿੱਧੇ ਤਿਹਾੜ ਜੇਲ੍ਹ 'ਚੋਂ ਆਇਆ, ਪਿੰਜਰੇ 'ਚ ਬੰਦ ਹੋ ਕੇ ਆਇਆ ਔਰ ਵਾਪਸ ਪਿੰਜਰੇ 'ਚ ਬੰਦ ਕਰਤਾ। ਇਸ ਲਈ ਉਹਦੇ ਬਾਰੇ ਕੀ ਕਹਿਣਾ, ਮੈਂ ਤਾਂ ਉੱਥੇ ਤਰਸ ਹੈ ਮੈਨੂੰ ਕਿ ਚਲੋ ਇਹ ਕੰਮ ਚੱਲਦਾ ਰਹੂਗਾ। ਸਾਡਾ ਕੋਰਟ ਦੀ ਪ੍ਰਕਿਰਿਆ ਸੀ, ਅੱਜ ਤਰੀਕ ਹੈ, ਹੁਣ ਅਗਲੀ ਤਰੀਕ ਫੇਰ ਲੱਗੀ ਆ, ਜੇ ਉਦੋਂ ਤੱਕ ਨਾ ਰਿਹਾ ਹੋਇਆ ਤਾਂ ਫੇਰ ਪਿੰਜਰੇ 'ਚ ਬੰਦ ਹੋ ਕੇ ਆਊ ਇੱਥੇ ਸੀ। ਔਰ ਮਤਲਬ ਕਿ CM ਵੀ ਇੱਥੇ ਸਨ, ਲੀਡਰ ਆਫ ਆਪੋਜੀਸ਼ਨ ਵੀ ਇੱਥੇ ਸਨ, ਕਈ ਪਾਰਟੀਆਂ ਦੇ ਮੁਖੀ ਵੀ ਇੱਥੇ ਸਨ।
मगर फिर भी चार तीन चार सवेरे सवेरे मर्डर हो जाते हैं। ये भगवंत मान की कार्य शैली से आप बड़े वड्डे सवाल ने। जिस मुख्यमंत्री और जिस जेल मिनिस्टर की प्रधानगी हेठ या उसकी देख रेख हेठ बिश्नोई इंटरव्यू दे जे, मन मर्जी दी दे जे, और हाई कोर्ट उते अज सू मोटो उते रिट ते हुण उते सू मोटो एक्शन लैण लई हाई कोर्ट ने रिकॉर्ड समन कीते ने, ਉਹ ਵੀ ਕਿਉਂ ਕਰਨਾ ਪਿਆ? ਕਿਉਂਕਿ 7 ਮਹੀਨੇ ਹੋ ਗਏ ਇਨਕੁਆਇਰੀ ਲੱਗਿਆ ਨੂੰ, ਉਹਦਾ ਰਿਜ਼ਲਟ ਕੁਝ ਨਹੀਂ ਨਿਕਲਿਆ। ਮੈਂ ਅੱਜ ਵੀ ਵੇਖ ਰਿਹਾ ਸੀ ਕਿ ਸਾਰੀ ਪੁਲਿਸ ਦਾ ਆ ਰਣਜੀਤ ਐਵਨਿਊ 'ਚ ਸਕਰੀਨਾਂ ਲਾ ਕੇ ਕਹਿੰਦੇ ਕ੍ਰਿਕਟ ਮੈਚ ਦੀ ਤਿਆਰੀ ਕਰ ਰਹੀ ਹੈ, ਸ਼ਾਇਦ ਪਹਿਲੀ ਵਾਰੀ ਹੋਇਆ ਹੈ। ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਕਾਫੀ ਮਾੜਾ ਹਾਲ ਹੈ। ਆਏ ਦਿਨ ਲੁੱਟਖੋਹ ਦੇ ਕਤਲ ਦੀਆਂ ਵਾਰਦਾਤਾਂ ਸੁਰਖੀਆਂ ਬਣ ਰਹੀਆਂ ਨੇ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਵੱਡੀ ਵਾਰਦਾਤ ਹੋਈ ਸੀ ਜਿੱਥੇ ਪੰਜਾਬ ਪੁਲਿਸ ਦੇ ASI ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਖਬਰ ਲੁਧਿਆਣਾ ਤੋਂ ਹੈ ਜਿੱਥੇ ਦੇਰ ਰਾਤ ਕੱਪੜਾ ਕਾਰੋਬਾਰੀ ਨੂੰ ਉਸਦੀ ਫੈਕਟਰੀ ਦੇ ਨੇੜਿਓਂ ਬਦਮਾਸ਼ਾਂ ਨੇ ਅਗਵਾ ਕਰ ਲਿਆ। ਇਸ ਤੋਂ ਬਾਅਦ ਬਦਮਾਸ਼ਾਂ ਨੇ ਪਰਿਵਾਰ ਤੋਂ ਫਿਰੌਤੀ ਦੀ ਮੰਗ ਕੀਤੀ ਹੈ। ਪਰਿਵਾਰ ਨੇ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦਿੱਤੀ। ਜਦੋਂ ਬਦਮਾਸ਼ਾਂ ਨੂੰ ਪਤਾ ਲੱਗਿਆ ਕਿ ਪੁਲਿਸ ਨੇ ਉਹਨਾਂ ਨੂੰ ਫੜਨ ਲਈ ਜਾਲ ਵਿਛਾਇਆ ਹੈ, ਤਾਂ ਉਹਨਾਂ ਨੇ ਵਪਾਰੀ ਨੂੰ ਸੜਕ ਦੇ ਵਿਚਕਾਰ ਸੁੱਟ ਦਿੱਤਾ ਅਤੇ ਉਸ ਦੇ ਵੀ ਗੋਲੀ ਮਾਰ ਦਿੱਤੀ। ਦੂਜੇ ਪਾਸੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਦਿਸ ਇਜ਼ ਆਲ ਮੈਟਰ ਆਫ ਇਨਵੈਸਟੀਗੇਸ਼ਨ, ਵੀ ਆਰ ਗੈਟਿੰਗ ਇਨ ਟੂ ਡਿਟੇਲਸ। ਅਸੀਂ ਅਜੇ ਬਹੁਤ ਗਹਿਰਾਈ ਨਾਲ ਔਰ ਬਹੁਤ ਤੁਸੀਂ ਦੇਖਿਆ ਹੀ ਹੋਏਗਾ, ਮੈਂ ਹੁਣ ਵੀ ਸਿਵਲ DMC ਹੋਸਪਿਟਲ ਦੇ ਵਿੱਚ ਹਾਂ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਔਰ ਉਹਨਾਂ ਦੀ ਅਗਲੀਆਂ ਜੋ ਪ੍ਰੋਸੀਡਿੰਗਸ ਹੈਗੀਆਂ ਨੇ ਉਹਨਾਂ ਨੂੰ ਕਰਨ ਵਾਸਤੇ ਅਸੀਂ ਉਰੇ ਆਏ ਹਾਂ। ਤੋ ਵੀ ਵਿਲ ਡੈਫੀਨੇਟਲੀ ਕਰੈਕ ਦਿਸ ਕੇਸ, ਜਿਸ ਤਰ੍ਹਾਂ ਕਿ ਲੁਧਿਆਣਾ ਪੁਲਿਸ ਕਮਿਸ਼ਨਰ ਕਮਿਸ਼ਨਰੇਟ ਦੇ ਵਿੱਚ ਜੇ ਕੇਸਿਸ ਜਲਦੀ ਤੋਂ ਜਲਦੀ ਅਸੀਂ ਸੋਲਵ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਦੇ ਹਾਂ। ਇਸੇ ਤਰ੍ਹਾਂ ਇਸ ਕੇਸ ਨੂੰ ਵੀ ਬਹੁਤ ਜਲਦੀ ਕਰੈਕ ਕਰਨ ਦੀ ਕੋਸ਼ਿਸ਼ ਕਰਾਂਗੇ ਐਂਡ ਵੀ ਆਰ ਮੇਕਿੰਗ ਆਲ ਆਊਟ ਐਫਰਟਸ। ਇਹ ਅਪਰੋਕਸੀਮੇਟਲੀ ਕਰੀਬ ਕਰੀਬ 10:30 11:30 ਦੇ ਕਰੀਬ ਕਰੀਬ ਹੈ, ਕਿਉਂਕਿ ਕਈ ਕਈ ਸੋਰਸਿਸ ਤੋਂ ਇਨਫੋਰਮੇਸ਼ਨ ਆ ਰਹੀਆਂ ਨੇ। ਬਟ ਦ ਮੋਮੈਂਟ ਪੁਲਿਸ ਰਿਸੀਵਡ ਦੀ ਇਨਫੋਰਮੇਸ਼ਨ ਰਿਗਾਰਡਿੰਗ ਦਿਸ ਇੰਸੀਡੈਂਟ, ਸੋ ਐਵਰੀਬਡੀ ਵਾਸ ਸਵੰਗ ਇਨਟੂ ਐਕਸ਼ਨ। ਗੱਡੀ ਉਹਨਾਂ ਦੀ ਲੈ ਕੇ ਸੁਭਮ ਜਾਂਦੀ ਗੱਡੀ ਨਾਲ ਲੈ ਕੇ? ਹਾਂਜੀ ਹਾਂਜੀ, ਉਹਨਾਂ ਦੀ ਉਹਨਾਂ ਨੇ ਟੱਕਰ ਮਾਰੀ ਜਿਹੜੀ ਚੀਜ਼ ਨਾਲ ਉਹ ਬਰਾਮਦ ਹੋ ਗਈ ਜਾਂ ਉਹ ਵੀ ਲੈ ਗਏ? ਨਹੀਂ ਅਜੇ ਬ੍ਰਦਰ ਮੈਂ ਹੀ ਤੁਹਾਨੂੰ ਦੱਸ ਰਿਹਾ ਸੀਗਾ ਵੀ ਆਰ ਸਾਡੀਆਂ ਬਹੁਤ ਸਾਰੀਆਂ ਪਾਰਟੀਜ਼ ਨੇ ਜਿਹੜੀਆਂ ਡਿਫਰੈਂਟ ਐਂਗਲਸ ਦੇ ਉੱਤੇ ਡਿਫਰੈਂਟ ਪਲੇਸਿਸ ਦੇ ਉੱਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀਆਂ ਨੇ ਔਰ ਤੁਹਾਨੂੰ ਅਸੀਂ ਇਹੀ ਕਹਿ ਸਕਦੇ ਹਾਂ ਕਿ ਬਹੁਤ ਜਲਦੀ ਅਸੀਂ ਆਪਣੀਆਂ ਸਾਰੀਆਂ ਐਫਰਟਸ ਲਗਾ ਕੇ ਇਸ ਕੇਸ ਨੂੰ ਟ੍ਰੇਸ ਕਰਾਂਗੇ। ਸਰ ਜਿਹਨਾਂ ਨੇ ਫਿਰੌਤੀ ਮੰਗੀ ਉਹ ਗੈਂਗਸਟਰ ਨੇ ਜਾਂ ਕੌਣ ਨੇ? ਕਿੰਨੀ ਕਿ ਦੂਰੀ ਵੱਲ ਕਿੰਨਾ ਕੁ ਤੱਕ? ਮੈਂ ਪਹਿਲਾਂ ਹੀ ਦੱਸਿਆ ਜੀ ਕਰੀਬ 700 ਮੀਟਰ ਦੇ ਕਰੀਬ ਅੱਗੇ ਆਏ ਸੀਗੇ। ਕਿਸ ਤਰ੍ਹਾਂ ਕੋਈ ਐਕਸੀਡੈਂਟ ਪਹਿਲਾਂ ਕੀਤਾ? ਕਹਿੰਦੇ ਕੋਈ ਗੱਡੀ ਟੱਕਰ ਮਾਰੀ ਪਹਿਲਾਂ ਬਾਈਕ ਉੱਤਰ ਰਿਹਾ। ਐਜ਼ ਅਰਲੀਅਰ ਬਰੀਫਡ ਆਲਸੋ ਕਿ ਬੰਦੇ ਨੇ ਮੋਟਰਸਾਈਕਲ ਵਿੱਚ ਮਾਰਿਆ ਸੀਗਾ ਡੈਲੀਬਰੇਟਲੀ, ਤਾਂ ਉਹਦੇ ਆਧਾਰ ਤੇ। ਸਰ ਜਿਹਨਾਂ ਨੇ ਫਿਰੌਤੀ ਮੰਗੀ ਉਹ ਗੈਂਗਸਟਰ ਲੋਕ ਕੌਣ ਆਈ ਉਹ ਪਤਾ ਲੱਗਿਆ? ਬ੍ਰਦਰ ਇਟ ਇਸ ਥੀਸ ਆਲ ਥੀਸ ਥਿੰਗਸ ਦਿਸ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ। ਮੋਟਰ ਬੰਦੇ ਕਿੰਨੇ? ਜਿੱਥੇ ਫੈਕਟਰੀ ਹੈ ਉੱਥੋਂ ਦੀ ਲੈ ਕੇ ਜਗਰਾਉਂ ਪੁਲ ਤੱਕ ਲੈ ਕੇ ਉਹਨਾਂ ਦੀ ਕਾਰ 'ਚ ਹੀ? ਮੈਂ ਇਹੀ ਤੁਹਾਨੂੰ ਦੱਸ ਰਿਹਾ, ਇਹ ਸਾਰੀਆਂ ਚੀਜ਼ਾਂ ਅਜੇ ਅਸੀਂ ਜਿੰਨੀਆਂ ਫੁਟੇਜਸ ਹੈਗੀਆਂ ਨੇ ਸਾਡੇ CCTV ਫੁਟੇਜਸ ਨੇ, ਪ੍ਰਾਈਵੇਟ ਲੋਕਾਂ ਦੇ ਨੇ, ਸਰਕਾਰੀ ਨੇ, ਸਾਰੀਆਂ ਚੀਜ਼ਾਂ ਨੂੰ ਇਹਨੂੰ ਅਸੀਂ ਕਲੈਕਟਿਵਲੀ ਜਿਹੜਾ ਇਨਵੈਸਟੀਗੇਟ ਕਰ ਰਹੇ ਹਾਂ, ਉਹ ਸਾਰੀ ਕਲੈਕਟਿਵਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਹੀ ਅਸੀਂ ਤੁਹਾਨੂੰ ਇਹਦੇ ਵਿੱਚ ਕੋਈ ਸਪਸ਼ਟ ਜਿਹੜੀਆਂ ਚੀਜ਼ਾਂ ਨੇ ਉਹ ਦੱਸ ਪਾਵਾਂਗੇ। ਸਰ ਕਿਹੜੀ ਲੈਂਗੁਏਜ 'ਚ ਗੱਲ ਕਰਦੇ ਪਏ ਸੀ ਫਿਰੌਤੀ ਮੰਗਣ ਵਾਲੇ? ਕੁਛ ਇਹਨਾਂ ਦੱਸ ਪਾਏ? ਅਜੇ ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਜਿੰਨੀਆਂ ਵੀ ਚੀਜ਼ਾਂ ਨੇ ਅਸੀਂ ਇਹ ਤੁਹਾਨੂੰ ਇਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ, ਸੋ ਵੀ ਸ਼ਲ ਡਿਸਕਲੋਜ਼ ਐਵਰੀਥਿੰਗ ਵਾਟਐਵਰ ਇਜ਼ ਦੇਅਰ। ਭਾਰਤ ਦੇ ਉੱਤਰਾਖੰਡ ਵਿੱਚ ਸਿਲਕਿਆਰਾ ਸੁਰੰਗ ਅੰਦਰ ਫਸੇ ਮਜ਼ਦੂਰਾਂ ਦੀ ਗਿਣਤੀ 41 ਹੈ। ਇਹਨਾਂ ਸਾਰਿਆਂ ਨੂੰ ਸੁਰੱਖਿਅਤ ਬਾਹਰ ਕੱਢਣ ਲਈ ਲਗਾਤਾਰ 7ਵੇਂ ਦਿਨ ਵੀ ਯਤਨ ਜਾਰੀ ਨੇ। ਇਹ ਬਚਾਅ ਕਾਰਜ ਦਿਨ ਬ ਦਿਨ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਕਦੇ ਪਹਾੜ ਗਿਰ ਜਾਂਦਾ ਹੈ, ਕਦੇ ਮਸ਼ੀਨ ਟੁੱਟ ਜਾਂਦੀ ਹੈ। ਮਜ਼ਦੂਰਾਂ ਨੂੰ ਬਚਾਉਣ ਲਈ ਜਾਰੀ ਬਚਾਅ ਮੁਹਿੰਮ ਲਗਾਤਾਰ ਚੁਣੌਤੀਆਂ ਖੜੀਆਂ ਕਰ ਰਹੀ ਹੈ। ਬੀਤੇ ਦਿਨੀ ਜਦੋਂ ਇੱਕ ਨਿਕਾਸੀ ਸੁਰੰਗ ਬਣਾਉਣ ਦੇ ਲਈ ਪਾਈਪ ਵਿਛਾਈ ਜਾ ਰਹੀ ਸੀ ਤਾਂ ਅਚਾਨਕ ਸੁਰੰਗ ਦੇ ਅੰਦਰ ਪਹਾੜੀ ਡਿੱਗਣ ਦੀ ਉੱਚੀ ਆਵਾਜ਼ ਸੁਣਾਈ ਦਿੱਤੀ। ਇਸ ਨਾਲ ਬਚਾਅ ਟੀਮ ਦੇ ਮੈਂਬਰਾਂ ਅਤੇ ਹੋਰ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਿਸ ਤੋਂ ਬਾਅਦ ਬਚਾਅ ਅਭਿਆਨ ਦੇ ਨਾਲ ਸੁਰੰਗ ਦੇ ਵਿੱਚ ਆਵਾਜਾਈ ਨੂੰ ਰੋਕ ਦਿੱਤਾ ਗਿਆ। ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ ਹੈ, ਸੁਰੰਗ ਦੇ ਅੰਦਰ ਫਸੇ ਮਜ਼ਦੂਰਾਂ ਦੇ ਪਰਿਵਾਰਾਂ ਦਾ ਮਨੋਬਲ ਡਿੱਗਦਾ ਜਾ ਰਿਹਾ ਹੈ। ਮੇਰਾ ਭਾਣਜਾ ਇਸ ਵਿੱਚ ਫਸਾ ਹੋਇਆ ਹੈ। ਕੀ ਨਾਮ ਹੈ ਆਪਕੇ ਭਾਣਜੇ ਦਾ? ਦੀਪਕ ਕੁਮਾਰ। ਕਿੰਨੇ ਸਾਲ ਦਾ ਹੈ?
22-23 साल का है। अच्छा, कहाँ के रहने वाले हैं आप लोग? मुजफ्फरपुर जिला, बिहार। बिहार, ये बताइए कब से आप लोग यहाँ पर हैं और ये कहा जा रहा है कि रेस्क्यू कर लिया जाएगा? आज हम यहाँ 4 दिन हो गए आए हुए और पर डे हमें यही आश्वासन मिलता है कि कल सबको सुरक्षित बाहर निकाल लिया जाएगा, लेकिन अभी तक ऐसा कुछ नहीं है। फिर कल देखे कि यहाँ होगा कि शाम तक निकल जाएगा, फिर 2 बजे से मशीन बंद हो गई। कल 2 बजे से मशीन बंद है जी। आप लोग अपने आप अपने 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 भांजे से बात की है? हाँ, बात हुई थी। लास्ट बातचीत कब हुई है? लास्ट कल बातचीत हुई थी। कितने बजे? शाम में। कितने बजे शाम में? लगभग 6 या 7 बजे। क्या बातचीत हुई? यही उससे पूछे कि हाँ क्या स्थिति है तुम्हारा, तो बोला कि ठीक है, थोड़ा सा मतलब प्रॉब्लम तो है ही अंदर, खाने पीने से लेकर रहने तक, लेकिन बोला कि ठीक है। हम लोग भी बोले कि नहीं, पूरी सरकार लगी हुई है, जितना जल्द से हो सके तुम लोगों को बाहर निकाल लिया जाएगा, आश्वासन दे रहे हैं। और क्या बोले, किस तरह प्रशासन तो यही बोल रहे हैं कि हाँ पर डे कि हाँ कल तक सबको सुरक्षित निकाल लिया जाएगा। और ये चीज़ हम जब 4 दिन आज हो गया आए हुए, 4 दिन से यही सुन रहे हैं और आज 7वां दिन है इस ऑपरेशन का। और फिर कल यही बताया गया है कि फिर कहाँ इंदौर से कोई मशीन आ रहा है, अब वो फिर आज लगेगा, अब क्या होगा, अब तो आने के बाद ही देखेंगे। सो पंजाब न्यूज़ विच फिलहाल इतना ही, मैनू दियो इजाजत, धन्यवाद।